ਮਾਸ਼ਾਅੱਲਾ ਬੱਕਰਾ ਇਹਦੀ ਪੂਛਣ ਨੂੰ ਕੀ ਕੀਤਾ ਜੀ ਸਪਰਿੰਗ ਲਾਇਆ ਜੀ ਵੱਟ ਚੋਖਾ ਚੜ ਗਿਆ ਸੀ ਚੋਖਾ ਹੀ ਵੱਟ ਚੜ ਗਿਆ ਸੀ ਪੂਛਣ ਨੂੰ ਚੈੱਕ ਕਰੋ ਗੁੱਜਰਾਂ ਵਾਲਾ ਖਿਆਲੀ ਮੰਡੀ ਨਜ਼ਾਰੇ ਇੱਧਰੋਂ ਹੋ ਕੇ ਤਾਂ ਗਏ ਹਾਂ ਇਹਨਾਂ ਨੂੰ ਪੁੱਛ ਲੈ ਪੁੱਛ ਲੈ ਪੁੱਛ ਲੈ ਇਹ ਪੁੱਛਿਆ ਸੀ ਸੱਜੀ ਇਹਨੇ ਮੰਗੇ ਹੀ ਜ਼ਿਆਦਾ 40 ਮੰਗਿਆ ਸੀ ਇੱਕ ਬੱਕਰੇ ਦਾ 1 40 ਹਿਸਾਬ ਦਾ ਉਹ ਐਡੀ ਲੱਖ ਦੀ ਅੱਡੀ ਕੀ ਆਉਂਦੇ ਪੁੱਠ ਪੁੱਠ ਹੀ ਆਉਂਦਾ ਮੈਂ ਹਾਂ ਐਡੀ 1 40 ਹਿਸਾਬ ਦਾ ਬੱਲੇ ਇਹ ਤੇ ਬਹੁ ਅਗਲੇ ਸਾਲ ਹੀ ਹੋਣੇ ਨੇ ਲਓ ਜੀ ਤਕਰੀਬਨ ਮੰਡੀ ਤੋਂ ਦੇ ਰਹਿਣਾ ਵੇਖੋ ਸਾਈਡਾਂ ਤੋਂ ਤਕਰੀਬਨ ਮੰਡੀ ਤੋਂ ਬਾਹਰ ਆ ਗਏ ਹਾਂ ਅਤੇ ਜਾ ਰਹੇ ਹਾਂ ਦੂਸਰੀ ਮੰਡੀ ਆ ਇਨਸ਼ਾਅੱਲਾ ਉਮੀਦ ਕਿ ਉੱਥੋਂ ਬੱਕਰਾ ਲੈ ਕੇ ਆਵਾਂਗੇ ਬੱਕਰਾ ਲੱਭਾ ਲੇਲਾ ਲੱਭਾ ਲੈ ਕੇ ਆਵਾਂਗੇ ਠੀਕ ਹੈ ਨਾ ਪੰਜਾਬੀ ਜਾ ਰਹੇ ਥੇ ਤੋ ਜੀ ਭਾਈ ਰਸਤੇ ਮੈਂ ਜੋ ਦੇਖੇ ਊਂਠ ਨਜ਼ਰ ਆ ਗਏ ਭਾਈ ਊਂਠ ਕਿਆ ਬਾਤ ਹੈ ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਹਮ ਰੋਡ ਕੀ ਦੂਸਰੀ ਸਾਈਡ ਪੇ ਹੈ ਲੇਕਿਨ ਨਜ਼ਰ ਆ ਗਏ ਊਂਠ ਮੈਂ ਸੋਚਿਆ ਵੀਡੀਓ ਕਿਉਂ ਨਾ ਬਣਾਈ ਜਾਏ ਆਪਕੇ ਸਾਥ ਸ਼ੇਅਰ ਕੀਆ ਜਾਏ ਸਭ ਕੁਛ ਇਹ ਥੋੜ੍ਹੇ ਛੋਟੇ ਵਾਲੇ ਹੈ ਤੋ ਲਾਈਨ ਲੱਗੀ ਹੋਈ ਹੈ ਬਾਈ ਚੈੱਕ ਕਰੋ ਮਾਸ਼ਾਅੱਲਾ ਓਏ ਹੋਏ ਮੇਰੇ ਖਿਆਲ ਨਾਲ ਬੱਚੇ ਲੈਣ ਨਾਲ ਉਹਨਾਂ ਬੰਦਾ ਊਠ ਨਹੀਂ ਲੈਣਾ ਉਹ ਸਹੀ ਹੈ ਆਪਕੋ ਦਿਖਾਤੇ ਹੈ ਖਿਆਲੀ ਕੀ ਚੌਕ ਕੀ ਖੂਬਸੂਰਤੀ VIP ਰੋਡ ਹੈ ਸਮਝ ਨਹੀਂ ਹੈ ਉੱਪਰ ਇਹ ਬ੍ਰਿਜ ਹੈ ਇਹ ਜੋ ਹੈ ਨਾ ਫੋਗ ਉੱਡ ਰਹੀ ਹੈ ਮਿੱਟੀ ਨਹੀਂ ਹੈ ਠੀਕ ਹੈ ਮਿੱਟੀ ਨਹੀਂ ਹੈ ਫੋਗ ਹੈ ਫੋਗ ਚੈੱਕ ਕਰੋ ਕੀ ਹੋ ਗਿਆ ਭਾਜੀ ਇਹ ਵੇਖੋ ਇਹ ਯਖਨੀ ਰੋੜੀ ਹੈ ਯਖਨੀ ਇਹ ਪੀਣੀ ਹੈ ਦੱਸੋ ਹੁਣ ਭਾਅ ਜੀ ਪਾਣੀ ਪੀਣ ਖਲੋਤੇ ਹਾਂ ਇੱਥੇ ਵੇਖਿਆ ਜਾ ਕਾਰੀਗਰੀ ਕਰਨਗੇ ਨੇ ਲੀਮੋ ਪਾਣੀ ਆਹ ਤਿਆਰ ਹੋ ਰਿਹਾ ਖੁੱਲਣ ਗਈਆਂ ਨੇ ਬੋਤਲਾਂ ਚੱਲ ਚੋਰੀ ਖੋਲ ਅੱਲਾ ਭਲਾ ਕਰੇ ਚੱਲ ਹੁਣ ਆਉਣੀ ਹੈ ਚੱਸ ਫਾਈਨਲੀ ਯਾਰ ਬੱਕਰਾ ਵਗੈਰਾ ਲੈ ਲਿਆ ਬਹੁਤ ਮੁਸ਼ਕਿਲ ਸੇ ਰੇਟ ਪਾਣਾ ਇਹ ਬੱਕਰਾ ਨਜ਼ਰ ਆ ਰਿਹਾ ਆਪਕੋ ਹਨੇਰਾ ਹੀ ਹੈ ਰਾਤ ਹੋ ਗਈ ਹੈ ਖੱਜਲ ਹੋਤੇ ਹੋਏ ਤਕਰੀਬਨ 4-5 ਘੰਟੇ ਲੱਗ ਗਏ ਤੋ ਅਭੀ ਜੋ ਹੈ ਨਾ ਵਾਪਸੀ ਕੇ ਲਈ ਜਾ ਰਹੇ ਇੱਕ ਹੋਰ ਬੱਕਰਾ ਉਹ ਵੀ ਆ ਗਿਆ ਦੇਖੇ ਬੱਕਰੇ ਵਗੈਰਾ ਲੈ ਲੀਏ ਰਸਤੇ ਮੇਂ ਜੋ ਹੈ ਨਾ ਸੰਦਲ ਵਗੈਰਾ ਸੰਦਲ ਵਗੈਰਾ ਪੀਣੇ ਕੇ ਲਈ ਪੜੇ ਹੋਏ ਚੈੱਕ ਕਰੇ ਵਾਈਨ ਵਾਲੀ ਫੀਲਿੰਗ ਆ ਰਹੀ ਹੈ ਮਜ਼ਾ ਆ ਗਿਆ ਉਹ ਅਭੀ ਯਾਰ ਰਿਕਸ਼ੇ ਮੇਂ ਹੀ ਹੈ ਤੋ ਮੁੱਠੀ ਵਗੈਰਾ ਬਣਨੇ ਕੇ ਲਈ ਦੀ ਹੋਈ ਸੀ ਉਹ ਲੈਣੇ ਲੱਗੇ ਹਾਂ ਉਹ ਸਾਹਮਣੇ ਦੁਕਾਨ ਹੈ ਮੇਰਾ ਕੈਮਰਾ ਜੋ ਹੈ ਨਾ ਨਾਈਟ ਵਿਜ਼ਨ ਮੇਂ ਖਰਾਬ ਹੈ ਉਹ ਲਾਈਟ ਫਲੈਸ਼ ਲਾਈਟ ਜੋ ਹੈ ਨਾ ਫੈਲ ਜਾਤੀ ਹੈ ਧੁੰਗਾ ਧੁੰਗਾ ਨਜ਼ਰ ਆਤਾ ਹੈ ਤੋ ਇਗਨੋਰ ਕੀਜੀਏਗਾ ਲੇਲੇ ਵਗੈਰਾ ਜੋ ਹੈ ਨਾ ਚਿਲ ਕਰ ਰਹੇ ਹਾਂ ਚੈੱਕ ਕਰ ਰਹੇ ਥੋੜ੍ਹਾ ਸਾ ਸਫ਼ਰ ਰਹਿ ਗਿਆ ਉਸਕੇ ਬਾਅਦ ਫਿਰ ਘਰ ਪਹੁੰਚ ਜਾਏਂਗੇ ਤੋ ਪੰਜਾਬੀ ਉਰਦੂ ਮਿਕਸ ਵਾਲਾ ਬਲੌਗ ਹੋ ਗਿਆ ਤੋ ਗਏ ਤੋ ਹਮ 5 ਵਜੇ ਤੇ ਤੋ ਟਾਈਮ ਦੇਖਾ ਤਕਰੀਬਨ 11:30 ਅਭੀ ਹੋ ਗਏ ਹੈ ਪਰ 15-20 ਮਿੰਟ ਕਾ ਹੋਰ ਸਫ਼ਰ ਹੈ ਤੋ ਦੇਖਤੇ ਹੈ ਕਬ ਤੱਕ ਪਹੁੰਚਦੇ ਹੈ ਜ਼ਿਆਦਾ ਟਾਈਮ ਲੱਗਤਾ ਜੇ ਕੰਮ ਕਿਉਂਕਿ ਸਲੋ ਸਲੋ ਜਾਣਾ ਹੈ ਬੱਕਰਾ ਲੋਕੋ ਜੋ ਹੈ ਨਾ ਖਾਣਾ ਵਗੈਰਾ ਵੀ ਨਹੀਂ ਮਿਲਿਆ ਭਾਈ ਲੋਕ ਪਿੱਛੇ ਹੈ ਹੁਣ
ਉਹ ਕਾਲ ਵਗੈਰਾ ਕਰ ਰਹੇ ਹਾਂ, ਅਗਰ ਅਟੈਂਡ ਹੋ ਗਈ ਤਾਂ ਖਾਣਾ ਲੈ ਆਏਗੇ, ਵਰਨਾ ਕਿਆ ਕਿਆ ਕਰਦੇ ਹਾਂ, ਟਾਈਮ ਵੀ ਕਾਫੀ ਜ਼ਿਆਦਾ ਹੋ ਗਿਆ। ਇਹ ਦੇਖਿਆ ਜੀ ਮੁੱਢੀ ਛੁੱਡੀ ਆ ਗਈ ਹੈ, ਤਿਆਰ ਤਿਆਰ ਹੋ ਗਿਆ। ਔਰ ਬੂਦੇ ਕਿੱਥੇ ਰੱਖੇ ਨੇ? ਬੂਦੇ ਥੱਲੇ ਰੱਖ ਛੱਡੇ ਨੇ। ਅਤੇ ਤਿਆਰੀ ਜਿਹੜੀ ਹੈ ਫੁੱਲ ਹੋ ਗਈ ਹੈ, ਹੁਣ ਬਸ ਪਹੁੰਚਣਾ ਅਤੇ ਲੇਲਿਆਂ ਨੂੰ ਲਾ ਕੇ ਅਤੇ ਖਵਾਉਣਾ ਪਿਆਉਣਾ ਵਾ, ਠੀਕ ਹੈ ਨਾ। ਉਹ ਜੀ ਫਾਈਨਲੀ ਜੋ ਹੈ ਨਾ ਪਹੁੰਚ ਗਏ ਹੈ, ਅਭੀ ਬੱਕਰੇ ਸ਼ਕਰੇ ਜੋ ਹੈ ਨਾ ਨੀਚੇ ਉਤਾਰਤੇ ਲਓ ਬਾਈ, ਖੋਲੋ ਜ਼ਰਾ ਇਹਨਾਂ। ਲਓ ਜੀ ਦੋਵੇਂ ਲੇਲੇ ਲਾ ਲੈਣੇ, ਹੁਣ ਜਿਹੜਾ ਨਾ ਇਹਨਾਂ ਨੂੰ ਅੰਦਰ ਕਰਨੇ ਆਉਂਦੇ। ਹਾਂਜੀ ਅਤੇ ਘਰ ਪਹੁੰਚ ਗਏ ਹਾਂ, ਜਲਾਵਤ ਕੱਟ ਕੇ ਅਤੇ ਜਿਹੜਾ ਦੀ ਤਿਆਰੀ ਕਰਨੀ ਆ। ਟਾਈਮ ਹੋ ਗਿਆ ਢਾਈ ਦਾ, ਪੌਣੇ ਤਿੰਨ ਦਾ ਸੋਰੀ, ਅਤੇ ਵਲੌਗ ਦਾ ਅਸੀਂ ਦੇਖੀ ਕਰੀਏ ਜੀ ਕਰਨੇ ਹਾਂ। ਮੇਰੇ ਦੇਖੋ ਵਲੌਗ ਤੁਹਾਨੂੰ ਪਸੰਦ ਆਇਆ, ਪਸੰਦ ਆਇਆ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਇੱਧਰ ਦਰਜੀ ਪ੍ਰੋਗਰਾਮ ਅਜੇ ਖੁੱਲ੍ਹੇ ਨੇ ਅਤੇ ਇਨਸ਼ਾਅੱਲਾ ਦਿੰਦੇ ਹਾਂ ਫਿਰ ਸੁਬਾਹ।